हाँ जी स्टूडेंट्स, इस वीडियो ਦੇ ਵਿੱਚ ਗੱਲ ਕਰਾਂਗੇ ਕਿ ਜੋ ਨਵਾਂ ਰਿਜ਼ਲਟ ਆ ਚੁੱਕਾ ਹੈ ਕਲਰਕ ਦਾ, ਉਸ ਦੇ ਬਾਰੇ ਡਿਸਕਸ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਤੋਂ ਜਲਦੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚੱਲਦੇ ਹਾਂ ਵੀਡੀਓ ਦੀ ओर। ਜੋ ਪੰਜਾਬ PSSB ਦੇ ਵਿੱਚ ਜੋ ਪੋਸਟ ਆਈ ਹੋਈ ਸੀ ਕਲਰਕ ਦੀ, ਜਿਹੜੀ ਲੀਗਲ ਦੇ ਅਕੋਰਡਿੰਗ ਸੀਗੀ, ਉਹਨਾਂ ਦੀ ਜੋ ਪੋਸਟ ਦਾ ਜੋ ਟਾਈਪਿੰਗ ਟੈਸਟ ਸੀਗਾ, ਜਿਵੇਂ 26 ਤਰੀਕ ਨੂੰ ਉਹਨਾਂ ਦੇ ਜੋ ਐਡਮਿਟ ਕਾਰਡ ਆ ਚੁੱਕੇ ਸੀ, ਉਹਨਾਂ ਦਾ ਰਿਜ਼ਲਟ ਅੱਜ ਆ ਚੁੱਕਿਆ ਹੈ ਅਤੇ ਤੁਸੀਂ ਇਹ ਰਿਜ਼ਲਟ ਆਫੀਸ਼ੀਅਲ ਵੈਬਸਾਈਟ 'ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ ਅਤੇ ਸਕਰੀਨ 'ਤੇ ਵੀ ਇਹ ਡਿਸਪਲੇ ਹੋ ਰਿਹਾ ਹੈ। ਆਪਣੇ ਨਾਮ ਮੈਚ ਕਰ ਸਕਦੇ ਹੋ, ਆਪਣਾ ਰੋਲ ਨੰਬਰ ਮੈਚ ਕਰ ਸਕਦੇ ਹੋ ਅਤੇ ਜੋ ਵੀ ਤੁਹਾਡੇ ਜਿੰਨੇ ਵੀ ਤੁਹਾਡੇ ਨੰਬਰ ਬਣਦੇ ਆ ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਅਤੇ ਜੋ ਵੀ ਨਵੀਂ ਤੋਂ ਨਵੀਂ ਅਪਡੇਟ ਲੈਣ ਵਾਸਤੇ, ਕੋਈ ਵੀ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਵੈਕੈਂਸੀ ਨਵੀਂ ਆਊਗੀ, ਕੋਈ ਅਪਡੇਟ ਆਊਗੀ, ਕੋਈ ਐਡਮਿਟ ਕਾਰਡ ਰਿਜ਼ਲਟ ਆਊਗਾ ਤਾਂ ਤੁਹਾਨੂੰ ਇਸ ਚੈਨਲ 'ਤੇ ਅਸੀਂ ਸਭ ਤੋਂ ਪਹਿਲਾਂ ਦੇਵਾਂਗੇ। ਇਸ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਬੈਸਟ ਆਫ ਲੱਕ।